ਫਾਈਨਲੀ ਗਾਣਾ ਆਊਟ ਹੋ ਚੁੱਕਾ ਮਿੱਤਰੋ, ਅਤੇ ਗਾਣੇ ਦੀ ਉਨੀ ਹਾਈਪ ਤਾਂ ਨਹੀਂ ਬਣੀ ਜਿੰਨੀ ਕਿ ਸਿੱਧੂ ਮੂਸੇਵਾਲੇ ਦੇ ਚੈਨਲ 'ਤੇ ਬਣਦੀ ਸੀ। ਕੌਣ ਕੌਣ ਇਹ ਗੱਲ ਨਾਲ ਐਗਰੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਦੋਂ ਗਾਣਾ ਸਿੱਧੂ ਮੂਸੇਵਾਲੇ ਦੇ ਚੈਨਲ 'ਤੇ ਆਉਂਦਾ ਅਤੇ ਚੋਬਰ ਫਿਰ 2-3 ਲੱਖ ਤਾਂ ਬੈਠੇ ਹੀ ਹੁੰਦੇ ਆ ਪ੍ਰੀਮੀਅਰ 'ਤੇ। ਅਤੇ ਸਭ ਨਾਲੋਂ ਵੱਡੀ ਗੱਲ ਹੈ, ਸਟੈਫ ਲੰਡਨ ਨੂੰ 1 ਦਿਨ ਪਹਿਲਾਂ ਪ੍ਰੀਮੀਅਰ ਲਾਉਣਾ ਚਾਹੀਦਾ ਸੀ ਗਾਣੇ ਦਾ, ਅਤੇ ਫਿਰ ਗਾਣੇ ਨੇ ਪੂਰਾ ਤਿਲਕਾ ਮਚਾਉਣਾ ਸੀ, ਅਤੇ ਇਹ ਚੱਕਰ ਪੈ ਗਿਆ। ਅਤੇ ਕੋਈ ਚੱਕਰ ਨਹੀਂ ਮਿੱਤਰੋ, ਗਾਣੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਜਾ ਕੇ ਸੁਣੋ ਸਟੈਫ ਲੰਡਨ ਦੇ ਚੈਨਲ 'ਤੇ, ਅਤੇ ਦੱਬ ਕੇ ਸਪੋਰਟ ਕਰੋ ਗਾਣੇ ਨੂੰ, ਕਮੈਂਟ ਕਰੋ, ਲਾਈਕ ਕਰੋ। ਗਾਣਾ ਨੰਬਰ 1 'ਤੇ ਲੈ ਕੇ ਆਉਣਾ ਟ੍ਰੈਂਡਿੰਗ 'ਤੇ ਯੂਟਿਊਬ 'ਤੇ ਵਰਲਡ ਵਾਈਡ, ਅਤੇ ਖਿੱਚ ਦਿਓ ਕੰਮ। ਵੀਡੀਓ ਦਾ ਬਾਬੇ ਚਿਬ ਕੱਢੇ ਪਏ ਆ ਗਾਣੇ ਦੀ ਵੀਡੀਓ ਨੇ। ਤੁਹਾਨੂੰ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਵੀਡੀਓ ਗਾਣੇ ਦੀ ਬਹੁਤ ਟੌਪ ਦੀ ਵੀਡੀਓ ਹੈ, ਜਿਹਦੇ ਉੱਤੇ ਬਹੁਤ ਵੱਡਾ ਬਜਟ ਲੱਗਿਆ ਹੋਇਆ ਵੀਡੀਓ 'ਤੇ। ਬਹੁਤ ਸੋਹਣਾ ਕਮਾਲ ਦਾ ਕੰਮ ਕੀਤਾ, ਬਹੁਤ ਸੋਹਣੇ ਗ੍ਰਾਫਿਕ ਆ, ਬਹੁਤ ਸੋਹਣੀ ਕਲਰ ਗ੍ਰੇਡਿੰਗ ਕੀਤੀ ਹੈ ਵੀਡੀਓ ਦੇ ਵਿੱਚ। ਓਕੇ ਆ ਸਾਰਾ ਕੰਮ, ਅਤੇ ਖਿੱਚ ਦਿਓ ਕੰਮ ਸਪੋਰਟ ਵਾਲਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਕਰ ਲਓ ਚੈਨਲ ਆਪਣਾ ਸਬਸਕ੍ਰਾਈਬ। ਅਤੇ ਨਿੱਕੀ ਜਿਹੀ ਬੇਨਤੀ ਹੈ, ਵੀਡੀਓ ਨੂੰ ਲਾਈਕ ਕਰਦਿਆ ਕਰੋ, ਕਿਉਂਕਿ ਲਾਈਕ ਕਰਨਾ ਵੀਡੀਓ ਤਾਂ ਹੀ ਅੱਗੇ ਆਡੀਅੰਸ ਤੱਕ ਪਹੁੰਚਦੀ ਹੈ। ਲਾਈਕ ਕਰਿਆ ਕਰੋ ਭਰਾ ਸਾਰੇ ਵੱਧ ਤੋਂ ਵੱਧ। ਧੰਨਵਾਦ।